ਪ੍ਰਕਾਸ਼ਪੁਰ ਵੇਲਾ ਅਸੀਂ ਮਨਾ ਰਹੇ ਹਾਂ ਵੇਖੋ ਇਹਦੀ ਸ਼ਹਾਦਤ ਵੇਖੋ ਇਹਦੀ ਕੁਰਬਾਨੀ ਸਾਡੇ ਲਈ ਇਹਨੇ ਕੀ ਕੀਤਾ ਇਹਦੇ ਸਿਰਫ ਇੰਨੀ ਕੁ ਗੱਲ ਹੋਈ ਇਹਨੇ ਸਾਡੇ ਲਈ ਕੀ ਕੀਤਾ ਅੱਜ ਅਸੀਂ ਇੱਥੇ ਬੈਠੇ ਹਾਂ ਜੋੜਾ ਜੋੜਾ ਕਰਕੇ ਚਮਕੌਰ ਦੀ ਗਲੀ ਚ ਸਰਹੰਦ ਦੀਆਂ ਕੰਧਾਂ ਚ ਚਿਨਾ ਦਿੱਤੇ ਗੁਰੂ ਖਾਲਸਾ ਸਖਾਲਸਾ ਸੰਗਤ ਜੀ ਵੇਖੋ ਜੋੜਾ ਜੋੜਾ ਕਰਕੇ ਜੇ ਜਨੇਊ ਦੀ ਰੱਖਿਆ ਵਾਸਤੇ ਲੋੜ ਪਈ ਸਭ ਤੋਂ ਪਹਿਲਾਂ ਪਿਤਾ ਨੂੰ ਦੌੜਿਆ ਕਹਿ ਲੱਗੇ ਪਿਤਾ ਜੀ ਤੁਹਾਡੇ ਤੋਂ ਵੱਡਾ ਤੁਹਾਡੇ ਤੋਂ ਵੱਡਾ ਮਾਂ ਪੁੱਛੀ ਦੁਨੀਆ ਦੇ ਕੋਈ ਨਹੀਂ ਜੇ ਕਸ਼ਮੀਰ ਦੇ ਪੰਡਿਤ ਆਏ ਨੇ ਜਾਓ ਤੁਸੀਂ ਕਿਉਂ ਕਹਿੰਦੇ ਹੋ ਕਿਸੇ ਹੋਰ ਦੀ ਲੋੜ ਹੈ ਜੇ ਤੁਹਾਨੂੰ ਲੱਗਦਾ ਕਿਸੇ ਮਹਾਂਪੁਰਸ਼ ਦੇ ਕੁਰਬਾਨੀ ਦੀ ਲੋੜ ਹੈ ਸ਼ਹਾਦਤ ਦੀ ਲੋੜ ਹੈ ਤੇ ਕਸ਼ਮੀਰ ਦੇ ਪੰਡਿਤਾਂ ਨੂੰ ਨਾਰਾਜ਼ ਨਹੀਂ ਕਰਨਾ ਪਿਤਾ ਜੀ ਤੁਸੀਂ ਚਲੋ 9 ਸਾਲ ਦੀ ਉਮਰ ਸੀ ਸ਼ਾਇਦ ਭੇਜ ਦਿੱਤਾ ਪਿਤਾ ਨੂੰ ਨਹੀਂ ਤੇ ਬਾਦਸ਼ਾਹ ਸੀ ਕੀ ਨਹੀਂ ਕਰ ਸਕਦਾ ਸੀਗਾ ਔਰ ਸਾਨੂੰ ਜਾਂਚ ਸਿਖਾਈ ਹੈ ਸਾਨੂੰ ਉਹ ਕੁਆਲਿਟੀ ਦਿੱਤੀ ਹੈ ਕਿ ਦੁੱਖ ਦੇ ਵਿੱਚ ਵੀ ਕਿੱਦਾਂ ਰਹਿਣਾ ਹੈ ਅੱਜ ਅਸੀਂ ਗੌਰ ਨਹੀਂ ਕਰਦੇ ਨਾ ਹਿੰਦੂ ਧਰਮ ਚ ਦੇਖ ਲਿਓ ਕਦੇ ਵੀ ਕਿਸੇ ਮਰਨ ਤੇ ਮਿੱਠਾ ਨਹੀਂ ਜੇ ਬਣਦਾ ਮਿੱਠਾ ਬਣਾਉਂਦੇ ਆ ਇਸਲਾਮ ਦੇ ਵਿੱਚ ਮੈਂ ਵੀ ਗਿਆ ਇੱਕ ਦੋ ਵਾਰੀ ਮਿੱਠਾ ਨਹੀਂ ਉਸੇ ਵੇਲੇ ਦਿੰਦੇ ਪਰ ਕੇਵਲ ਤੇ ਕੇਵਲ ਅਸੀਂ ਆ ਜਦੋਂ ਕੋਈ ਮਰਦਾ ਅੰਤਿਮ ਸੰਸਕਾਰ ਕਰਕੇ ਜਵਾਨ ਪੁੱਤ ਦੀ ਲਾਸ਼ ਨੂੰ ਸਾੜਨ ਤੋਂ ਬਾਅਦ ਗੁਰਦੁਆਰੇ ਜਾ ਕੇ ਮਾਂ ਦੇ ਹੱਥਾਂ ਤੇ ਹਲਵਾ ਕੜਾ ਪ੍ਰਸ਼ਾਦ ਦੀ ਦੇਗ ਰੱਖੀ ਜਾਂਦੀ ਪ੍ਰਸ਼ਾਦ ਖੁਸ਼ੀ ਮਿੱਠਾ ਕਦੋਂ ਬਣਦਾ ਹੈ ਖੁਸ਼ੀ ਚ ਬਣਦਾ ਹੈ ਵੇਖੋ ਕਦੇ ਗੌਰ ਕੀਤਾ ਜੇ ਜਦੋਂ ਸਾਡੇ ਹੱਥਾਂ ਤੇ ਦੇਗ ਰੱਖੀ ਜਾਂਦੀ ਹੈ ਜਵਾਨ ਪੁੱਤ 15-16 ਸਾਲ ਦਾ ਪੁੱਤ ਮਰ ਗਿਆ ਮਾਂ ਕੋ ਆ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਝੁੱਕ ਕੇ ਉੱਥੇ ਮੱਥਾ ਟੇਕ ਕੇ ਬੈਠੇ ਖੁਸ਼ੀ ਚ ਜਿਹੜੀ ਚੀਜ਼ ਦਿੱਤੀ ਜਾਂਦੀ ਸਾਨੂੰ ਮਰੇ ਚ ਵੀ ਵੇਖੋ ਪਿਛਲੇ ਦਿਨੀ ਦਾਸ ਬੇਨਤੀ ਕਿਤੇ ਕਰ ਰਿਹਾ ਸੀ ਕਿ ਪਿਛਲਾ ਸਾਲ 2020 ਸਤਿਗੁਰ ਜੀ ਆਪ ਜੀ ਦੇ ਭਾਣੇ ਅੰਦਰ ਸੁੱਖ ਆਨੰਦ ਨਾਲ ਬਤੀਤ ਹੋਇਆ ਤੇ ਟੋਕਣ ਵਾਲਿਆਂ ਨੇ ਕਿਹਾ ਸੁੱਖ ਆਨੰਦ ਨਾਲ ਬਤੀਤ ਹੋਇਆ ਕਰੋਨਾ ਨੇ ਤੇ ਰਹਿ ਨਹੀਂ ਕੱਖ ਨਹੀਂ ਦਿੱਤਾ ਮੈਂ ਕਿਹਾ ਇਹ ਇੱਕ ਖਾਲਸਾ ਜੇ ਜਿਹੜਾ ਹਰ ਸਿਚੁਏਸ਼ਨ ਦੇ ਅੰਦਰ ਚੜ੍ਹਦੀ ਕਲਾ ਚ ਰਹਿੰਦਾ ਉਹਤੇ ਆਰਿਆਂ ਦੇ ਥੱਲੇ ਵੀ ਗੀਤ ਗਾਏ ਬੰਦ ਬੰਦ ਕਟਵਾ ਕੇ ਵੀ ਗੁਰੂ ਨਹੀਂ ਛੱਡਿਆ ਰੂਹ ਚ ਲਪੇਟ ਕੇ ਦੇਗਾ ਚੂ ਬਾਲੇ ਗਏ ਤੱਤੀਆਂ ਤਮੀਆਂ ਤੇ ਬਹਿ ਕੇ ਵੀ ਕਿਹਾ ਦਾਤਾ ਤੇਰਾ ਭਾਣਾ ਮਿੱਠਾ ਲੱਗ ਗੁਰੂ ਨੂੰ ਖਾਲਸਾ ਸਾਧ ਸੰਗਤ ਜੀ ਆਪਣੇ ਮੂਲ ਨੂੰ ਪਛਾਣੀਏ ਇੱਕ ਗੱਲ ਦਾ ਚੇਤਾ ਰੱਖੀਏ ਜੇ ਤੁਸੀਂ ਸਿੱਖੀ ਸਰੂਪ ਦੇ ਵਿੱਚ ਹੋ ਜੇ ਤੁਸੀਂ ਪੱਗ ਬੰਨ ਕੇ ਕਿਤੇ ਗਏ ਹੋ ਐਸੇ ਏਰੀਏ ਦੇ ਵਿੱਚ ਗਏ ਜਿੱਥੇ ਸਿਰਫ ਮੁਸਲਮਾਨ ਹੈ ਤੁਸੀਂ ਪੂਰੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ ਪੂਰੀ ਕੌਮ ਨੂੰ ਉਠਾਉਂਦੇ ਹੋ ਜੇ ਤੁਸੀਂ ਉੱਥੇ ਜਾ ਕੇ ਮਾੜਾ ਕਰਮ ਕਰਕੇ ਆਉਂਦੇ ਉੱਥੇ ਜਿੰਨੇ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਈਸਾਈ ਭਾਈਚਾਰਾ ਤੁਹਾਡੀ ਕੌਮ ਨੂੰ ਗਾਲਾਂ ਕੱਢਣੀਆਂ ਤੁਹਾਡੇ ਗੁਰੂ ਨੂੰ ਗਾਲਾਂ ਕੱਢਣੀਆਂ ਮੈਂ ਬੇਨਤੀ ਕਰ ਰਿਹਾ ਸਾਂ ਭਾਈ ਸਾਹਿਬ ਹੋਰਾਂ ਨੂੰ ਜਦੋਂ ਉੱਥੇ ਬੈਠੇ ਮੈਂ ਕਿਹਾ ਸ਼ੋਪੀਆਂ ਦੀ ਧਰਤੀ ਸੇ ਸਾਂ ਮੈਂ ਮੈਸ ਚ ਬੈਠਾ ਮੈਨੂੰ ਇੱਕ ਵੀਰ ਕਹਿੰਦਾ ਪੈਗ ਲਾਣਾ ਜੇ ਮੈਂ ਕਿਹਾ ਨਹੀਂ ਮਹਾਰਾਜ ਜੀ ਮੈਂ ਨਹੀਂ ਔਰ ਤੁਸੀਂ ਕਹਿੰਦੇ ਸਿੱਖ ਆਪ ਕੈਸੇ ਸਿੱਖ ਹੋ ਪੈਗ ਨਹੀਂ ਲਗਾਉਂਦੇ ਹੋ ਗੁਰੂ ਗ੍ਰੰਥ ਸਾਹਿਬ ਨੇ ਲਿਖਾ ਹੈ ਸ਼ਰਾਬ ਪੀਣੀ ਚਾਹੀਏ ਗੁਰੂ ਗ੍ਰੰਥ ਸਾਹਿਬ ਨੇ ਲਿਖਾ ਸ਼ਰਾਬ ਪੀਣੀ ਚਾਹੀਏ ਮੈਂ ਫਿਰ ਉਹਨੂੰ ਕਿਹਾ ਮੈਂ ਕਿਹਾ ਵੀਰ ਤੇਰੀ ਗੱਲ ਸਹੀ ਹੈ ਮੈਂ ਕੱਟੀ ਨਹੀਂ ਗੱਲ ਉਹਦੀ ਮੈਂ ਕਿਹਾ ਵੀਰ ਤੇਰੀ ਗੱਲ ਸਹੀ ਹੈ ਤੂੰ ਕਹਿੰਦਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਸ਼ਰਾਬ ਪੀਣੀ ਚਾਹੀਦੀ ਹੈ ਕਿਉਂ ਕਿਉਂਕਿ ਤੇਰਾ ਕਸੂਰ ਨਹੀਂ ਤੂੰ ਗ੍ਰੰਥ ਸਾਹਿਬ ਖੋਲ ਕੇ ਤੇ ਵੇਖਿਆ ਨਹੀਂ ਲਿਖਿਆ ਕਿ ਨਹੀਂ ਪਰ ਤੇਰੇ ਕੋਲ ਐਸੇ ਸਿੱਖ ਆਏ ਜਿਹੜੇ ਡਰੰਮ ਦੇ ਡਰੰਮ ਪੀ ਕੇ ਤੈਨੂੰ ਵਿਖਾਏ ਹੋਣਗੇ ਟਰੱਕ ਡਰਾਈਵਰ ਉੱਥੇ ਆਉਂਦੇ ਹੋਣਗੇ ਐਡੀਆਂ ਐਡੀਆਂ ਦਾੜੀਆਂ ਰੱਖੀਆਂ ਹੋਣਗੀਆਂ ਗਾਤਰੇ ਪਾ ਕੇ ਵੀ ਉਹ ਸ਼ਰਾਬਾਂ ਮੀਟ ਸਾਰਾ ਕੁਝ ਕਰਦੇ ਹੋਣਗੇ ਅਗਲਿਆਂ ਦਾ ਕੀ ਕਸੂਰ ਅਸੀਂ ਜੋ ਵਿਖਾਇਆ ਅਸੀਂ ਜੋ ਵਿਖਾਇਆ ਅਗਲਿਆਂ ਨੇ ਉਹ ਵੇਖਿਆ ਅਸੀਂ ਜਾ ਜਾ ਕੇ ਹੁਣ ਗੱਡੀਆਂ 'ਚ ਜਾਂਦੇ ਸਾਡੇ ਡਰਾਈਵਰ ਕਿਹੜਾ ਨਸ਼ਾ ਨਹੀਂ ਕਰਦੇ ਹਰ ਨਸ਼ਾ ਕਰਦੇ ਪਰ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਨਾ ਕਿ ਇੱਕ ਸਿੱਖ ਉਹ ਇਹ ਨਾ ਸੋਚੇ ਕਿ ਮੈਂ ਆ ਕੀ ਮੈਨੂੰ ਕਿਹੜਾ ਕੋਈ ਦੇਖ ਰਿਹਾ ਪਰ ਦੂਜੀ ਕੌਮ ਦੇ ਵਿੱਚ ਤੁਹਾਡਾ ਜਿਹੜਾ ਸੰਦੇਸ਼ ਹੈ ਗੁਰੂ ਖਾਲਸਾ ਸਾਧ ਸੰਗਤ ਜੀ ਉਹ ਗਲਤ ਜਾਂਦਾ ਹੈ ਅਗਲੇ ਨੇ ਕੀ ਕਿਹਾ ਸਿੱਖ ਤੇ ਪੀਂਦੇ ਆ ਅਗਲੇ ਨੇ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਆਈਡੀਆ ਸਾਡੇ ਤੋਂ ਲਾ ਲਿਆ ਸਾਡੇ ਤੋਂ ਕਿ ਇਹ ਸਿੱਖ ਇੱਦਾਂ ਦੇ ਹੁੰਦੇ ਆ ਅਗਲਿਆਂ ਨੇ ਬੜੇ ਕਸੀਦੇ ਸੁਣੇ ਹੁੰਦੇ ਆ ਇਤਿਹਾਸ ਦੇ ਵਿੱਚ ਸਿੱਖ ਇੱਦਾਂ ਦੇ ਹੁੰਦੇ ਇੱਦਾਂ ਦੇ ਹੁੰਦੇ ਜਦੋਂ ਇੱਕ ਸਿੱਖ ਦੀ ਗੱਡੀ 'ਚ ਕੋਈ ਮੁਸਲਮਾਨ ਕੋਈ ਹਿੰਦੂ ਕੋਈ ਦੂਜਾ ਵੀਰ ਬੈਠਾ ਹੋਏਗਾ ਉਹ 10 ਰੁਪਏ ਦੀ ਜਗ੍ਹਾ 50 ਰੁਪਏ ਲਏ ਹੋਣਗੇ ਅਗਲਾ ਤੇ ਗਾਲਾਂ ਹੀ ਕੱਢੇਗਾ
ਚਾਹੁੰਦਾ ਅੱਤਵਾਦੀ ਸਾਰੇ ਨਹੀਂ ਸੀ ਆਪਣੇ ਹੱਕਾਂ ਦੇ ਲਈ ਲੜੇ ਉਹ ਅੱਤਵਾਦੀ ਨਹੀਂ ਬਣ ਜਾਂਦੇ ਦਹਿਸ਼ਤ ਸਾਡੇ ਅੰਦਰ ਫੈਲਾਈ ਗਈ 84 ਦੇ ਵਿੱਚ ਚਾਹੇ ਹੋਵੇ ਚਾਹੇ ਕੁਝ ਵੀ ਹੋਵੇ ਗੁਰੂ ਰੂਪ ਖਾਲਸਾ ਸੰਗਤ ਸੰਗਤੀ ਇਹ ਵਿਸ਼ੇ ਛੇੜਨ ਵਾਲੇ ਨਹੀਂ ਪਰ ਮੈਂ ਇੱਕ ਬੇਨਤੀ ਕਰਦੇ ਹਾਂ ਜੇ ਮੇਰਾ ਪੁੱਤ ਮੇਰੀ ਮਾਂ ਮੇਰੀ ਭੈਣ ਮੇਰੀ ਭੈਣ ਉਹਦੇ ਵਿੱਚ ਵਿਧਵਾ ਹੋਈ ਹੁੰਦੀ ਮੇਰਾ ਪਿਓ ਉਹਦੇ ਵਿੱਚ ਮਰਿਆ ਹੁੰਦਾ ਸਾਡੇ ਬੱਚੇ ਚੋਲੀਆਂ 'ਚ ਪਾ ਕੇ ਮਾਰੇ ਹੁੰਦੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਸਾਨੂੰ ਦੁੱਖ ਹੋਣਾ ਸੀ ਦੂਜੇ ਨੂੰ ਕਰਦਾ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਪ੍ਰੈਗਨੈਂਟ ਔਰਤਾਂ ਸਾਡੀਆਂ ਨੂੰ ਮਾਰਿਆ ਗਿਆ ਦੁੱਖ 'ਚ ਉਹਨੂੰ ਨਾ ਜਿਹਨੇ ਮਾਰੇ ਗਏ ਦੂਸਰੇ ਬੰਦੇ ਨੂੰ ਦੁੱਖ ਕਰਦਾ ਅੱਜ ਅਸੀਂ ਖੁਸ਼ੀਆਂ ਮਨਾ ਰਹੇ ਹਾਂ ਦੂਸਰਿਆਂ ਨੂੰ ਇਹਨਾਂ ਖੁਸ਼ੀਆਂ ਨਾ ਕੀ ਅਸੀਂ ਕੁਝ ਦਿਨ ਪਹਿਲਾਂ ਮਾਤਮ ਮਨਾਇਆ ਸਹਿਬਜ਼ਾਦਿਆਂ ਦੇ ਦੁੱਖ ਦੇ ਵਿੱਚ ਅਸੀਂ ਸਮਾਗਮ ਕੀਤੇ ਕਿਸੇ ਨੂੰ ਦੂਜੇ ਬੰਦੇ ਨੂੰ ਕੀ ਲੈਣਾ ਦੇਣਾ